अज असी इस वक्त खड़े हुए हैं फिरोजपुर छावनी के प्लेटफार्म उपर। अज साडा इत्थों पंजाब मेल के उत्ते फिरोजपुर ते फाजिलका दो जिलों का जत्था जिहड़ा रवाना हो रहा है। ये दो जिलों के जत्थे च तकरीबन साडा 700 के करीब किसान है। ये साडा पहला जत्था है। दूजा जत्था साडा कल नूं सवेरे तड़के जिहड़ा छिंदवाड़ा एक्सप्रैस से चलेगा। तीजा जत्था कल नूं फिर शाम नूं जिहड़ा पंजाब मेल से साडा चलेगा। ये तीन जत्थियां दे रूप दे विच असीं दिल्ली पहुँच रहे हैं। भारतीय किसान यूनियन एकता डकौंदा वालों जी कि क्यों पहुँचन लगे जी। देखो जी 26 तरीक नूं सानू एक साल पूरा हो जाना है दिल्ली के बॉर्डर ते बैठिया नूं। तां 26 तरीक नूं असीं पहले 26 दिन जिदन पहले दिन गए सां उस तर्ज उत्ते सारे पंजाब के हरियाणे के राजस्थान के किसानों नूं इकट्ठा करना चाहुंदे आ फिर सरकार नूं ये दसन लई कि किसान अज भी उसे उत्साह नाल उसे जज्बे नाल उसे निश्चय दे नाल जंग दे मैदान विच लड़ रहा है। दूजी गल ये कि पिछले एक साल दा घाटा कमजोरियां साडे च की रहियां असी की खोया की पाया प्राप्तियां सारा जिहड़ा इह लेखा जोखा है ये 26 तो बाद असी दिल्ली दे बॉर्डरां ते बैठ के करना है। तां इह लेखा जोखा करन लई सरकार नूं ये चेतावनी देन लई कि असी अज भी इकट्ठे हाँ जिहड़ियां साडियां रहिंदियां मंगां पूरियां करो इहदे वास्ते 26 नूं असी इकट्ठ करन जा रहे हैं। ये वेखो जी जदों असी दिल्ली नूं गए हाँ तुहानूं पता उहदे तों पहलों हर रोज़ 3 किसान आत्महत्या कर रहे सी। इह हालत सी किसानां दी। तां अज जे कानून रद्द हो गए तां इहदा मतलब इह तां नहीं किसान कोई मतलब सुसाइड करनों हट जाएगा जां सौखा हो गया। बिजली एक्ट 2020 अजे जिहड़ा पंजाबी सूबे दे अधिकारां दे उत्ते वड्डा डाका है स्टे कर रहा खड़ा होया। स्वामीनाथन कमीशन की रिपोर्ट जी लागू होनी अजे खड़ी हुई है। MSP के उत्ते जी गरंटी है वो अजे खड़ी हुई है। साडा भारत पद्धर की यूनिटी बनी MSP के करके आ कि MSP की मंग संयुक्त मोर्चे ने की। अज जे असी संयुक्त मोर्चे वालों MSP की मंग छड़ने तो भारत पद्धर की जी किसान जथेबंदियों की यूनिटी बनी वो बिखर जाएगी जिहड़ा कि असी चाहते नहीं गे। तो मंगां सारियां नहीं मनिया गई मंगां का एक हिस्सा है जिंदे ते सरकार हारी है। दूजे मोर्चियां ते जे सरकार साडे नाल लड़ रही है असी वापस उदों आउणा जदों हर मोर्चे ते सरकार साडे सामने हार गई। देखो जी अज फिरोजपुर ते फाजिलका तो वड्डी गिनती च 700 की गिनती जिहड़े किसान ने अज पंजाब मेल तो जिहड़ा टिकरी बॉर्डर रवाना हो रहे हैं। सो जिहड़े जज्बे है पहले दिन तो जदों असी इत्थों दिल्ली रवाना होए सी 26 तरीक नूं ਸਾਡੇ ਜਿਹੜੇ ਜਜ਼ਬੇ ਆ ਸਾਡੇ ਜਜ਼ਬਿਆਂ ਨੂੰ ਇਹ ਸਰਕਾਰਾਂ ਜਿਹੜੀਆਂ ਤੋੜ ਨਹੀਂ ਸਕੀਆਂ। ਸੋ ਪਤਾ ਸਾਨੂੰ ਪਹਿਲੇ ਦਿਨ ਤੋਂ ਸੀ ਵੀ ਇਹ ਸਰਕਾਰ ਜਿਹੜੀ ਹੈ ਕਾਨੂੰਨ ਜਿਹੜੇ ਵਾਪਸ ਲਊਗੀ ਬਹੁਤਾ ਸਮਾਂ ਜਿਹੜਾ ਉਹ ਟਿਕ ਨਹੀਂ ਪਾਊਗੀ। ਸੋ ਸਮਾਂ ਲੱਗਿਆ ਉਹਦੇ 'ਤੇ ਸਰਕਾਰ ਨੂੰ ਜਿਹੜੀ ਆਪਣੀ ਮੂੰਹ ਦੀ ਖਾਣੀ ਪਈ ਹੈ ਥੁੱਕ ਕੇ ਜਿਹੜਾ ਚੱਟਣਾ ਪਿਆ। ਸੋ ਅੱਗੇ ਤੋਂ ਜਿਹੜਾ ਕਿਸਾਨਾਂ 'ਚੋਂ ਇੱਕ ਬਹੁਤ ਵੱਡਾ ਜਿਹੜਾ ਜੋਸ਼ ਪੈਦਾ ਹੋ ਗਿਆ ਪੂਰੇ ਪੰਜਾਬ ਦੇ ਜਿਹੜੇ ਕਿਸਾਨ ਉੱਠੇ ਸੀ ਪੂਰੇ ਪੰਜਾਬ ਦੇ ਕਿਸਾਨਾਂ ਨੇ ਇਹ ਜਿਹੜਾ ਅੰਦੋਲਨ ਇਹਨੂੰ ਭਾਰਤ ਪੱਧਰ ਲਈ ਜਿਹੜਾ ਅੰਦੋਲਨ ਬਣਾਇਆ ਔਰ ਅੱਜ ਜਿਹੜੇ ਪੂਰੇ ਦੇਸ਼ ਦੇ ਕਿਸਾਨ ਇੱਕਜੁੱਟ ਹੋ ਕੇ ਸਾਡੇ ਨਾਲ ਆ ਕੇ ਖੜ੍ਹੇ ਹੋਏ ਨੇ। ਅੱਜ ਉਹਨਾਂ ਦੀ ਲੜਾਈ ਸਵਾਮੀਨਾਥਨ ਰਿਪੋਰਟ ਦੀ ਹੈ MSP ਦੀ ਹੈ ਅਤੇ ਕਿਸਾਨਾਂ ਦੀ ਜਿਹੜੀ ਹਾਲਤ ਹੈ ਸੁਧਾਰਨ ਦੀ ਲੜਾਈ ਹੈ ਅਸੀਂ ਉਹ ਅੱਗੇ ਸਾਰੇ ਜਿਹੜੇ ਦੇਸ਼ ਦੇ ਕਿਸਾਨਾਂ ਦੇ ਨਾਲ ਰਲ ਕੇ ਲੜਾਂਗੇ। ਦੇਖੋ ਇਹ ਜਿਹੜੀ ਲੜਾਈ ਸੀ ਜਿਹੜੇ 3 ਕਾਲੇ ਕਾਨੂੰਨ ਜਿਹੜੇ ਸਰਕਾਰ ਨੇ ਸਾਡੇ 'ਤੇ ਥੋਪੇ ਸੀ ਅਸੀਂ ਮੰਗ ਨਹੀਂ ਕੀਤੀ ਸੀ ਇਹਨਾਂ ਦੀ ਸਾਡੇ 'ਤੇ ਜਬਰੀ ਥੋਪੇ ਗਏ। ਸੋ ਜਿਹੜੀ ਇਹ 3 ਕਾਲੇ ਕਾਨੂੰਨ ਰੱਦ ਕਰਾਉ ਲੈਣਾ ਮਤਲਬ ਕਿਸਾਨ ਪਹਿਲਾਂ ਵਾਲੀ ਹਾਲਾਤ ਦੇ ਵਿੱਚ ਮਤਲਬ ਪਹੁੰਚ ਗਿਆ।
ਪਹਿਲਾਂ ਵੀ ਕੋਈ ਕਿਸਾਨੀ ਦੇ ਹਾਲਾਤ ਚੰਗੇ ਨਹੀਂ ਸੀ। ਪਹਿਲਾਂ ਵੀ ਹਰ ਰੋਜ਼ ਜਿੱਦਾਂ ਸਾਥੀ ਜੀ ਨੇ ਗੱਲ ਕੀਤੀ, ਹਰ ਰੋਜ਼ ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਸੀ। ਪਹਿਲਾਂ ਵੀ ਜਿਹੜੇ ਕਿਸਾਨਾਂ ਦੀ ਜਿਹੜੀਆਂ ਫਸਲਾਂ ਮੰਡੀ ਦੇ ਵਿੱਚ ਰੁੱਲ ਰਹੀਆਂ ਸੀ, ਕੋਟੀਆਂ ਦੇ ਭਾਅ ਜਿਹੜੇ ਵਪਾਰੀ ਖਰੀਦ ਰਹੇ ਸੀ। ਸੋ ਇਹ ਇੱਕ ਬੜਾ ਵਧੀਆ ਪਲੇਟਫਾਰਮ ਆਇਆ, ਸਾਰੇ ਕਿਸਾਨ ਇੱਕ ਪਲੇਟਫਾਰਮ 'ਤੇ ਇਕੱਠੇ ਹੋਏ ਆ ਪੂਰੇ ਦੇਸ਼ ਦੇ। ਅਸੀਂ ਰਲ ਮਿਲ ਕੇ ਜਿਹੜਾ MSP 'ਤੇ ਗਰੰਟੀ ਕਾਨੂੰਨ, ਬਿਜਲੀ ਐਕਟ ਜਿਹੜਾ 2020 ਜਿਹੜਾ ਉਹ ਕਾਨੂੰਨ ਰੱਦ ਕਰਾਉਣਾ, ਸਵਾਮੀਨਾਥਨ ਜਿਹੜੀ ਰਿਪੋਰਟ ਹੈ ਲਾਗੂ ਕਰਾਉਣਾ, ਉਹਦੇ 'ਤੇ ਸਾਡੀ ਜਿਹੜੀ ਲੜਾਈ ਨਿਰੰਤਰ ਜਾਰੀ ਰਹੂਗੀ। ਕੀ ਨਾਮ ਹੈ ਸਰ ਤੁਹਾਡਾ? ਮੇਰਾ ਨਾਮ ਹਰੀਸ਼ ਨੱਡਾ, ਜ਼ਿਲ੍ਹਾ ਫਾਜ਼ਿਲਕਾ ਤੋਂ ਪ੍ਰਧਾਨ ਕਿਸਾਨ। ਫਿਰੋਜ਼ਪੁਰ ਤੋਂ ਤਕਰੀਬਨ 700 ਕਿਸਾਨ ਜਾ ਰਿਹਾ, ਜਿਨ੍ਹਾਂ ਦੇ ਵਿੱਚ ਤਕਰੀਬਨ 300 ਦੇ ਉੱਤੇ ਨੌਜਵਾਨ ਨੇ। ਪੰਜਾਬ ਮੇਲ ਰਾਹੀਂ ਅਸੀਂ ਠਿਕਰੀ ਬਾਰਡਰ 'ਤੇ ਜਾ ਰਹੇ ਹਾਂ। ਭਾਰਤੀ ਕਿਸਾਨੀ ਏਕਤਾ ਡਕਾਉਂਦਾ ਜ਼ਿਲ੍ਹਾ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਜਥੇ ਨੇ, ਅਤੇ ਜਾਣ ਦਾ ਕਾਰਨ ਮੁੱਖ ਇਹੀ ਹੈ ਕਿ ਅਜੇ ਮੋਦੀ ਨੇ ਸਿਰਫ ਐਲਾਨ ਕੀਤਾ ਹੈ, ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਰੱਦ ਨਹੀਂ ਕੀਤੇ। ਇੱਕ ਜਿਹੜੀ ਦੇਸ਼ ਪੱਧਰ 'ਤੇ ਪੂਰੀ ਯੂਨਿਟੀ ਬਣੀ ਸੀ MSP ਨੂੰ ਲੈ ਕੇ, ਉਹਦਾ ਅਜੇ ਕੋਈ ਵੀ ਮੋਦੀ ਨੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ। ਉਹਨੂੰ ਲੈ ਕੇ ਅਜੇ MSP ਦਾ ਜਿਹੜਾ ਕਾਨੂੰਨ ਬਣਾਉਣਾ ਹੈ, ਉਹਦੇ ਲਈ ਅਜੇ ਤੱਕ ਕਿਸਾਨ ਬਾਰਡਰਾਂ 'ਤੇ ਡਟੇ ਹੋਏ ਨੇ। ਸੋ ਉਹਨਾਂ ਮਤਲਬ ਮੋਰਚਿਆਂ ਨੂੰ ਹੋਰ ਮਜ਼ਬੂਤ ਕਰਨ ਲਈ ਪਿੰਡਾਂ ਤੋਂ ਕਿਸਾਨ ਜਾ ਰਹੇ ਨੇ। ਬਿਲਕੁਲ ਜੀ, ਇਹ ਕਾਨੂੰਨ ਸਭ ਤੋਂ ਵੱਡੇ ਸੀ ਕਾਨੂੰਨ, ਜੇਕਰ ਮੰਨੇ ਗਏ ਨੇ ਸਾਡੇ ਨਾਲ ਰੱਦ ਹੋਣ ਵਾਲੀ ਗੱਲ ਮੰਨੀ ਗਈ ਹੈ, ਤਾਂ MSP ਵਾਲੀ ਵੀ ਗੱਲ ਜ਼ਰੂਰ ਮੰਨੀ ਜਾਏਗੀ ਜੀ। 26 ਤਰੀਕ ਨੂੰ 1 ਸਾਲ ਹੋ ਜਾਣਾ ਜੀ, ਅਸੀਂ 1 ਸਾਲ ਟਿਕੇ ਰਹੇ ਹਾਂ, 700 ਦੇ ਉੱਤੇ ਸ਼ਹੀਦੀਆਂ ਦਿੱਤੀਆਂ ਨੇ, ਤਾਂ ਮੋਰਚਾ ਹੁਣ ਅੱਧੇ ਤੋਂ ਜ਼ਿਆਦਾ ਜਿੱਤਿਆ ਗਿਆ ਹੈ। ਅਤੇ ਇਹਦੇ ਵਿੱਚ ਹੁਣ ਕੋਈ ਸ਼ੱਕ ਨਹੀਂ ਕਿ ਸਗੋਂ ਲੋਕਾਂ ਦੇ ਵਿੱਚ ਪਹਿਲਾਂ ਜਿਹੜੀ ਥੋੜ੍ਹੀ ਨਿਰਾਸ਼ਾ ਸੀ ਉਹ ਬਿਲਕੁਲ ਖਤਮ ਹੋਈ ਹੈ। ਲੋਕ ਅੱਗੇ ਨਾਲੋਂ ਜ਼ਿਆਦਾ ਉਜਾਗਰ ਹੋਏ ਨੇ, ਪਿੰਡਾਂ ਤੋਂ ਹੁਣ ਵੱਡੇ ਕਾਫਲਿਆਂ ਦੇ ਰੂਪ ਵਿੱਚ ਜਾ ਰਹੇ ਨੇ, ਤਾਂ ਨਿਸ਼ਚਿਤ ਕਿਸਾਨਾਂ ਦੀ ਜਿੱਤ ਹੋਵੇਗੀ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਹਾਰਾ ਮੁਹੰਮਦ ਸਿੰਘ ਹੈ ਜੀ। ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ YouTube 'ਤੇ।